किसान मजदूर संघर्ष कमेटी पंजाब दे बैनर हेठ लगा यह धरना करीब 26 घंटे चलिया है। सोमवार तो ही प्रशासनिक अधिकारी डीसी गुरदासपुर हिमांशु अग्रवाल SDM बटाला शहरी भंडारी SSP बटाला अश्विनी गोताल तहसीलदार रखविंदर सिंह ते रेलवे के अधिकारी किसान आगुआ नाल मीटिंग करते रहे। दोपहर करीब 1:30 बजे दे बनी सहमति तो बाद किसान आगू सरवन सिंह ने धरना खत्म कर दिता। किसान रेलवे ट्रैक नूं खाली कर रहे हैं। जिक्र योग है कि खराब होई कणक दे मुआवजे भारत माला प्रोजैक्ट तहत किसानों जमीन का मिलण वाला रेट अकसार करन दी मंग ते होर किसानी मंगां नूं लैके रेलवे ट्रैक बटाला एतवार तो अनमिथे समय लई धरने ते बैठे। किसानों ने सोमवार नूं रोस प्रदर्शन करदिआं अपने ट्रैक्टरां नूं रेल ट्रैक ते चाढ़ के किसानों ने मंगां लई रोस प्रदर्शन कर रहे सन। देखो एक तो उन्होंने लगभग जिहड़ी लास्ट डेट लई आ 30 अगस्त ते अपना फैसला अंदर हो गया भी 1 सितंबर नूं फिर रेलां रोको अंदोलन चलूगा, ये साडा ऐलान आ। असीं चाहवांगे भी सरकार आपदी कमिटमेंट ते पूरा उतरे, सानू किसे किस्म दीआं रेलां जाम ना करनियां पैण। भावें असीं लम्मा सिर बह सकदे हां, सानू पता इह तरीकेकार दे नाल लोकां नूं समस्या आउंदी आ, सवाल खड़े हुंदे आ। उहदे चों ही इक इह प्रक्रिया कागजी टैक्नीकल आ आर्बिट्रेशन वाली, उहदे च जून दीआं छुट्टियां वी आ, उहदे च प्रोक्योरमेंट दा रौला भी है, इस करके उहनूं लम्मा समां दित्ता गया भी इह निबड़ जावे। इह भी निबड़ जांदा ते गुरदासपुर जां पूरे पंजाब दे लोकां दी वड्डी जित होऊ भी 30 लाख नूं जिहड़ी जमीन दित्ती जा रही आ उहदा मुआवजा जिहड़ा 1,18,00,000 देणा पै रिहा, इह लोकां दी जित वाली गल होऊ। दूसरा गन्ने दा मुकाबले तन जिहड़ा बकाया वा पिछले साल नालों बहुत अप आ, जे इह मई च मिल जांदा असीं कहा भी किसान तां उजड़े पए आ मरे आ, जे तुसीं गन्ने दा बकाया देंदे हो थोड़ा झोना साडा लाउणा सौखा जो कहिंदे मई च हर हाल च 10 दिन वध लए उहदा पहलों करांगे, इह भी गल लगी। जिहड़ी सब तों वड्डी गल सीगी जिहड़ी असीं गुरदासपुर दे विच पूरे पंजाब दी लड़ाई लड़ी आ, उह वड्डी लड़ाई सीगी कणकां दे खराबे दी, इह हरियाणे दी भी ते उत्तर दी भी। असीं इस मुद्दे नूं रेज़ कीता वा और मुद्दा प्रेस ने भी चुकिया, उन्हों का धन्यवाद करते हैं और सरकार नूं ऑर्डर करने पे, तुहाडे सामने ऑर्डर की कापी भी असीं लैके तुहानूं दिखा देंगे। 10 तक सारिया गिरदावरियां होकर नाले वीडियोग्राफी जिहड़ा सी कहिंदे भी तुहाडी गिरदावरी भेदभाव तरीके नाल होनी, चौधरियां दे घर बह के होनी, कहिंदे नहीं वीडियोग्राफी उह फ्री एंड फेयर हो जिवें मुख्यमंत्री साहब बोलते आ। तां वड्डी गल सी भी 10 तक हो जांदी आ, जे 14 तक मुआवजा देंदे आ भावें साडी 15,000 दी सॉरी 50,000 रुपया प्रति एकड़ दी मंग आ, ਭਾਵੇਂ ਸਰਕਾਰ ਹਜੇ 15,000 ਤੇ ਲੜਾਈ ਸਾਨੂੰ ਲੜਨੀ ਪੈਣੀ ਆ, ਪਰ 15,000 ਵੀ ਦਿੰਦੀ ਆ ਤੇ ਗਾਂ ਅਗਲੀ ਫਸਲ ਲਈ ਸਾਨੂੰ ਕੁਝ ਰਾਹਤ ਮਿਲੂਗੀ। ਬਾਕੀ ਪ੍ਰੋਕਿਓਰਮੈਂਟ ਤੇ ਅਸੀਂ ਕਿਹਾ, ਉਹ ਕਹਿੰਦੇ ਕਰ ਰਹੇ ਆ, ਕਿਸ਼ਤਾਂ ਬਾਰੇ ਛੂਟ ਬਾਰੇ ਕਿਹਾ, ਇਹ ਸੰਘਰਸ਼ ਆ ਜੀ ਇਹਦਾ ਮਤਲਬ ਬਾਕੀ ਹੈਗਾ ਵਾ, ਅਸੀਂ ਕਰਾਂਗੇ ਇਹ ਮਸਲਿਆਂ ਤੇ। ਬਾਕੀ ਪੋਲਟਰੀ ਫਾਰਮ ਬਾਰੇ ਤੁਸੀਂ ਸੁਣ ਲਿਆ, ਸ਼ਹੀਦ ਪਰਿਵਾਰਾਂ ਦੀ ਵੱਡੀ ਪ੍ਰਾਪਤੀ ਵੀ ਗੁਰਦਾਸਪੁਰ ਵਾਲੀਆਂ ਨੌਕਰੀਆਂ ਵੀ ਸ਼ਾਇਦ 10-15 ਦਿਨਾਂ ਨੂੰ ਕਲੀਅਰ ਹੋ ਜਾਣੀਆਂ। ਤਾਂ ਜਦੋਂ ਇੰਨੀਆਂ ਚੀਜ਼ਾਂ ਪੋਜ਼ਿਟਿਵ ਸੀਗੀਆਂ, ਸੜਕ ਵਾਲਾ ਮਸਲਾ ਲੰਮਾ ਜ਼ਰੂਰ ਗਿਆ, ਅਸੀਂ ਦੇ ਦਿੱਤਾ ਵੀ ਟਾਈਮ ਲੈ ਲਓ, ਟਾਈਮ ਤੋਂ ਮੁੱਕਰੋ ਨਾ, ਫਿਰ ਤੁਸੀਂ ਸਾਨੂੰ ਝੂਠਾ ਨਹੀਂ ਕਰ ਸਕਦੇ, ਇਹਦੇ ਐਕਸ਼ਨ ਅਸੀਂ ਕਰਾਂਗੇ। ਜਿਹੜੀ ਸਭ ਤੋਂ ਵੱਡੀ ਗੱਲ ਪ੍ਰੈਸ ਵਾਸਤੇ ਆ ਵੀ ਕਣਕ ਦੀ ਖਰੀਦ, ਕਿਉਂਕਿ ਕੌਮਾਂਤਰੀ ਮੰਡੀ ਦੇ ਵਿੱਚ ਕਣਕ ਦੇ ਰੇਟ ਬਹੁਤ ਜ਼ਿਆਦਾ ਵਾ, ਪਾਕਿਸਤਾਨ 'ਚ 10,000 ਦੀ ਵਿਕੀ ਜਾਂਦੀ ਆ, ਕਿਉਂਕਿ ਯੂਕਰੇਨ ਵਾਲੀ ਜੰਗ ਤੋਂ ਬਾਅਦ ਕਣਕ ਦੀ ਲੋੜ ਬਹੁਤ ਆ। ਅਸੀਂ ਵਪਾਰੀਆਂ ਨੂੰ ਮੰਡੀਆਂ 'ਚ ਕਿਸਾਨਾਂ ਦੀ ਕਣਕ ਲੁੱਟਣ ਨਹੀਂ ਦਾਂਗੇ। ਆ ਤੁਸੀਂ ਵੇਖੋਗੇ ਸੂਬਾ ਕੋਰਟ ਕਮੇਟੀ ਦੇ ਅਧਿਕਾਰ ਖੇਤਰ ਆਉਣ ਵਾਲੇ ਸਮੇਂ 'ਚ ਅੰਦੋਲਨ ਤਿੱਖਾ ਹੋਊਗਾ ਕਣਕ ਦੀ ਖਰੀਦ ਵਾਲੇ ਮਸਲੇ 'ਤੇ। ਸੈਂਟਰ ਸਰਕਾਰ ਨੂੰ ਇੱਥੋਂ ਚੇਤਾਵਨੀ ਦਿੰਦੇ ਹਾਂ ਵੀ ਜਿਸ ਪੰਜਾਬ ਨੇ ਅੰਨ ਭੰਡਾਰ ਵਾਸਤੇ ਠੀਕ ਆ ਆਪਣੀ ਕੁਰਬਾਨੀ ਦਿੱਤੀ, ਪਾਣੀ ਗਵਾ ਲਿਆ ਅਸੀਂ ਤੁਹਾਡੇ ਲਈ, ਬਿਮਾਰੀਆਂ ਲਵਾ ਲਈਆਂ, ਜੇ ਅੱਜ ਕਿਸਾਨ ਨੂੰ ਮਾਰ ਪਈ ਆ ਤਾਂ ਤੁਹਾਨੂੰ ਕਣਕ ਦੀ ਖਰੀਦ ਵਿੱਚ ਛੂਟਾਂ ਦੇਣੀਆਂ ਚਾਹੀਦੀਆਂ ਵਾ। ਨਵੀਂ 'ਚ ਛੂਟ ਦਿਓ, ਬਦਰੰਗੇ ਦਾਣੇ 'ਚ ਛੂਟ ਦਿਓ, ਟੋਟੇ ਦਾਣੇ 'ਚ ਛੂਟ ਦਿਓ, ਦਾਣਾ ਛੋਟਾ ਰਹਿੰਦਾ ਉਹਦੇ ਵਾਸਤੇ ਛੂਟ ਦਿਓ, ਔਰ ਤੁਹਾਨੂੰ ਤਾਂ ਚਾਹੀਦਾ ਪੰਜਾਬ ਦੇ ਜੋ ਹਾਲਾਤ ਬਣੇ ਵਿਸ਼ੇਸ਼ ਪੈਕੇਜ ਜਾਰੀ ਕਰੋ। ਸੈਂਟਰ ਗੌਰਮੈਂਟ ਵੀ ਆਪਦੇ ਬੈਂਕਾਂ ਦੀ 6 ਮਹੀਨਾ ਦੀ ਕਿਸ਼ਤ ਪੋਸਟਪੋਨ ਕਰੇ ਅਤੇ ਕਿਸਾਨਾਂ ਦਾ ਵਿਆਜ ਮਾਫ਼ ਕਰੇ, ਨਹੀਂ ਤਾਂ ਇਸ ਮੁੱਦੇ 'ਤੇ ਆਉਣ ਵਾਲੇ ਸਮੇਂ 'ਚ ਵੱਡਾ ਸਾਂਝਾ ਸੰਘਰਸ਼ ਵੀ ਸੰਭਵ ਆ। ਠੀਕ ਆ, ਇਹ ਧਰਨਾ ਹੁਣ ਉਠਾ ਰਹੇ ਹੋ ਫਿਰ ਕਿੱਥੇ? ਇਹ ਧਰਨਾ ਅਸੀਂ ਹੁਣ ਇਹਨੂੰ ਪੋਸਟਪੋਨ ਕਰਾਂਗੇ 1 ਸਤੰਬਰ ਤੱਕ, ਅਤੇ ਅਗਲੀ ਮੀਟਿੰਗ ਸਾਡੀ ਹੈਗੀ ਆ ਕੱਲ੍ਹ ਹੀ ਹੈਗੀ ਆ, ਤਾਂ ਤੁਸੀਂ ਦੇਖੋਗੇ ਜੇ ਪ੍ਰੋਕਿਓਰਮੈਂਟ ਵਾਲੇ ਮਸਲੇ 'ਤੇ ਅਗਲਾ ਐਲਾਨ ਜਥੇਬੰਦੀ ਦਾ ਜ਼ਰੂਰ ਆਊਗਾ। ਭਲੇਡ ਸਾਹਿਬ ਜਿਹੜੀਆਂ ਕਾਫੀ ਜਿਹੜੇ ਇਹਨਾਂ ਦੇ ਇਸ਼ੂ ਸੀਗੇ ਰੀਸੈਂਟਲੀ, ਜਿਵੇਂ ਬਰਸਾਤਾਂ ਹੋਈਆਂ ਜਾਂ ਕਣਕ ਦਾ ਸੀਜ਼ਨ ਆ ਰਿਹਾ ਹੈਗਾ ਜਾਂ ਜਿਹੜੀ ਸਾਡੀ ਲੈਂਡ ਐਕੁਜੀਸ਼ਨ ਚੱਲਦੀ ਪਈ ਹੈ ਕਿਸਾਨਾਂ ਨਾਲ, ਉਹਨਾਂ ਨਾਲ ਸੰਬੰਧਿਤ ਮਸਲੇ ਸੀਗੇ, ਕਾਫੀਆਂ ਦਾ ਹੱਲ ਜਾਂ ਤਾਂ ਹੋ ਚੁੱਕਿਆ ਸੀ ਜਾਂ ਹਜੇ ਪ੍ਰੋਸੈਸ 'ਚ ਹੈ। ਸੋ ਬੇਸਿਕਲੀ ਉਹ ਜਾਣਕਾਰੀ ਵੀ ਇਹਨਾਂ ਨੂੰ ਦਿੱਤੀ ਗਈ ਕਿ ਕਿਹੜਾ ਕੇਸ ਕਿਸ ਕਿਸ ਸਟੇਜ 'ਤੇ ਹੈਗਾ,
ਸਾਡੀ ਰੈਗੂਲਰ ਮੀਟਿੰਗਸ ਵੀ ਹੁੰਦੀਆਂ ਰਹਿੰਦੀਆਂ ਕਿਸਾਨ ਜਥੇਬੰਦੀਆਂ ਨਾਲ, ਅੱਗੇ ਵੀ ਹੁੰਦੀਆਂ ਰਹਿਣਗੀਆਂ। ਸੋ ਉਹਨਾਂ ਨੂੰ ਇੱਕ ਤਰ੍ਹਾਂ ਨਾਲ ਅਸੀਂ ਇੱਕ ਟਾਈਮਲਾਈਨ ਦਿੱਤੀ ਹੈਗੀ ਕਿ ਜੇ ਕੋਈ ਕੇਸ ਸਾਡਾ ਹੈਗਾ, ਭਾਵੇਂ ਲੈਂਡ ਐਕੁਜੀਸ਼ਨ ਦਾ, ਸਾਡੇ ਆਰਬੀਟ੍ਰੇਸ਼ਨ 'ਚ ਕਾਫੀ ਕੇਸ ਪਏ ਹੋਏ ਨੇ, ਉਹ ਕਿੰਨੇ ਟਾਈਮ ਤੱਕ ਸਾਨੂੰ ਉਮੀਦ ਹੈ ਪੂਰੇ ਹੋ ਜਾਣਗੇ, ਉਹ ਅਸੀਂ ਇਹਨਾਂ ਨੂੰ ਦੱਸਿਆ। ਕਿਤੇ ਕਿਤੇ ਕਿਸਾਨਾਂ ਨੂੰ ਕੋਈ ਫੈਸਿਲੀਟੇਸ਼ਨ ਜਾਂ ਸਹੂਲੀਅਤ ਦੀ ਲੋੜ ਹੈ, ਉਹ ਅਸੀਂ ਇਹਨਾਂ ਨੂੰ ਕਿਹਾ ਹੈਗਾ ਕਿ ਪਿੰਡਾਂ 'ਚ ਜਾ ਕੇ, ਸਾਡੇ ਵੈਸੇ ਵੀ ਕੈਂਪ ਲੱਗਦੇ ਨੇ, ਤਾਂ ਪ੍ਰੋਪਰ ਇਨਫੋਰਮ ਕਰਕੇ ਕਿਸਾਨਾਂ ਨੂੰ ਉਹ ਕਾਗਜ਼ ਵਗੈਰਾ ਲੈ ਕੇ ਅਸੀਂ ਇਹਨਾਂ ਦੀ ਹੈਲਪ ਕਰਾਂਗੇ, ਤਾਂ ਕਿ ਕੋਈ ਕਨਫਿਊਜ਼ਨ ਨਾ ਹੋਵੇ। ਕਈ ਵਾਰੀ ਇਨਫੋਰਮੇਸ਼ਨ ਨਹੀਂ ਹੁੰਦੀ ਤਾਂ ਉਹ ਕਨਫਿਊਜ਼ਨ ਹੁੰਦੀ ਹੈ। ਗੰਨੇ ਦੀ ਅਦਾਇਗੀ ਸੀ ਆਲਰੇਡੀ ਚੱਲਦੀ ਪਈ ਹੈ, ਉਹਨੂੰ ਟਾਈਮ ਬਾਉਂਡ ਕੀਤਾ ਕਿ ਜਿਵੇਂ ਅਪ੍ਰੈਲ 'ਚ ਸੀਜ਼ਨ ਖਤਮ ਹੋਊਗਾ ਅਤੇ ਮਈ ਦੇ ਅਖੀਰ ਤੱਕ ਅਸੀਂ ਇਹਨਾਂ ਦੀ ਪੇਮੈਂਟਾਂ ਕਰਾਂਗੇ। ਸਾਡੀ ਪ੍ਰੋਕਿਓਰਮੈਂਟ ਦਾ ਸੀਜ਼ਨ ਸ਼ੁਰੂ ਹੋ ਰਿਹਾ, ਉਹਦੇ ਵਿੱਚ ਕੀ ਸਰਕਾਰ ਵੱਲੋਂ ਪ੍ਰਬੰਧ ਕੀਤੇ ਗਏ ਨੇ, ਜਾਂ ਕਿਉਂਕਿ ਮੀਂਹ ਪੈ ਗਿਆ ਹੈਗਾ ਥੋੜ੍ਹਾ ਦਾਣੇ 'ਚ ਫਰਕ ਆਊਗਾ, ਉਹਦੇ ਲਈ ਸਰਕਾਰ ਦੀ ਕੀ ਪੋਲਿਸੀ ਹੈ, ਉਹ ਇਹਨਾਂ ਨੂੰ ਦੱਸਿਆ ਹੈਗਾ, ਉਹ ਸਾਰਾ ਇਹਨਾਂ ਨੂੰ ਆਪਾਂ ਦੱਸ ਚੁੱਕੇ ਨੇ। ਹੋਰ ਜਿਵੇਂ ਕੋਈ ਸ਼ਹੀਦ ਹੋਏ ਸੀ ਕਿਸਾਨ ਧਰਨਿਆਂ ਦੇ ਵਿੱਚ, ਉਹਨਾਂ ਦੇ ਕਿਸ ਸਟੇਜ 'ਤੇ ਕਿਹੜਾ ਕੇਸ ਪਿਆ, ਉਹ ਇਹਨਾਂ ਨੂੰ ਦੱਸਿਆ ਹੈਗਾ। ਸੋ ਦੇ ਆਰ ਸੈਟਿਸਫਾਈਡ ਨਾ, ਹੁਣ ਉਹ ਕਹਿ ਰਹੇ ਹਾਂ ਕਿ ਜੋ ਸਮਾਂ ਇਹਨਾਂ ਨੂੰ ਦਿੱਤਾ ਗਿਆ ਹੈਗਾ, ਉਹ ਕਹਿ ਰਹੇ ਨੇ ਕਿ ਜੀ ਤੁਸੀਂ ਉਨੇ ਸਮੇਂ 'ਚ ਇਹ ਕਰਵਾ ਦਿਓ, ਫਿਰ ਸਾਨੂੰ ਕੋਈ ਟਾਈਮਲਾਈਨ ਕੀ ਦਿੱਤੀ ਗਈ। ਵੱਖ ਵੱਖ ਮਸਲਿਆਂ ਦੇ ਵੱਖ ਵੱਖ ਟਾਈਮਲਾਈਨ ਦਿੱਤੀ ਗਈ ਹੈ, ਜਿਵੇਂ ਲੈਂਡ ਐਕੁਜੀਸ਼ਨ ਦੇ ਕੇਸ ਆ, ਉਹਦੇ ਵਿੱਚ 4 ਮਹੀਨੇ ਇਹਨਾਂ ਨੂੰ ਕਿਹਾ ਕਿ ਬਟਾਲੇ 'ਚ 4 ਮਹੀਨੇ ਦੇ ਮੋਸਟਲੀ ਤੁਹਾਡੇ ਸਾਰੇ ਕੇਸ ਨਿਬੜ ਜਾਣਗੇ। ਜਿਹੜਾ ਆਪਣਾ ਗੰਨੇ ਦੀ ਅਦਾਇਗੀ ਆ ਮਈ ਦਾ, ਉਹਨਾਂ ਨੂੰ ਜਿਹੜਾ ਟਾਈਮ ਦਿੱਤਾ ਹੈਗਾ ਮਈ ਤੱਕ ਉਹਨਾਂ ਦਾ ਹੋ ਜਾਣਾ। ਪੋਲਟਰੀ ਫਾਰਮ ਵਾਲਾ ਇੱਕ ਇਸ਼ੂ ਹੈ ਲੋਕਲ, ਉਹ 1 ਮਹੀਨੇ ਦਾ ਟਾਈਮ ਹੈ। ਸੋ 1 ਤੋਂ ਲੈ ਕੇ 4-5 ਮਹੀਨੇ ਦਾ ਟਾਈਮ ਇਹਨਾਂ ਨੂੰ ਅੱਡ ਮਸਲਿਆਂ ਨੇ ਦਿੱਤਾ, ਅਤੇ ਮੈਨੂੰ ਪੂਰੀ ਉਮੀਦ ਹੈ, ਅਸੀਂ ਪੂਰੀ ਕੋਸ਼ਿਸ਼ ਵੀ ਕਰਾਂਗੇ, ਮੇਰੀ ਪੂਰੀ ਟੀਮ ਵੀ ਕੋਸ਼ਿਸ਼ ਕਰੂਗੀ ਕਿ ਉਸ ਟਾਈਮ ਲਾਈਨ ਦੇ ਵਿੱਚ ਇਹਨਾਂ ਦੇ ਜਿਹੜੇ ਕੰਮ ਹੈ ਨਿਬੜ। ਇੱਕ ਨੌਕਰੀਆਂ ਦਾ ਵੀ ਮਸਲਾ ਸੀ, ਜਿਹੜੇ ਸ਼ਹੀਦ ਕਿਸਾਨ ਹੋਏ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ੇ ਨਾਲ ਨੌਕਰੀਆਂ ਦੀ ਗੱਲ ਕੀਤੀ ਗਈ ਸੀ, ਨੌਕਰੀਆਂ ਦਾ ਕੀ ਹੱਲ? ਗੁਰਦਾਸਪੁਰ ਦੇ ਸਾਡੇ ਸਿਰਫ 2 ਹੀ ਕੇਸ ਸੀਗੇ। 1 ਕੇਸ ਦਾ ਫੈਸਲਾ ਸਾਡੇ ਜਦੋਂ ਅਸੀਂ ਤਜਵੀਜ਼ ਭੇਜੀ ਪਿਛਲੇ ਮਹੀਨੇ ਹੋ ਚੁੱਕਿਆ ਹੈਗਾ, ਦੂਜੇ ਕੇਸ ਦਾ ਵੀ ਹੋ ਚੁੱਕਿਆ ਹੈਗਾ, ਉਹਦੀ ਆਰਡਰ ਦੀ ਕਾਪੀ ਨਹੀਂ ਆਈ, ਉਹਦਾ ਇੰਨਾ ਮਸਲਾ ਨਹੀਂ ਸੀਗਾ। ਇਹਨਾਂ ਨੇ ਮੇਰੇ ਧਿਆਨ 'ਚ ਅੰਮ੍ਰਿਤਸਰ ਅਤੇ ਤਰਨ ਤਾਰਨ ਦੇ ਕੋਈ 4 ਕੇਸ ਦੱਸੇ ਹੈਗੇ, ਉਹਨਾਂ ਨੇ ਮੈਨੂੰ ਲਿਸਟ ਦਿੱਤੀ ਹੈਗੀ। ਚਲੋ ਕਿਉਂਕਿ ਇਹ ਕਹਿ ਰਹੇ ਹਾਂ ਪੰਜਾਬ ਲੈਵਲ ਦਾ ਧਰਨਾ ਸੀਗਾ, ਅਤੇ ਮੈਂ ਹੁਣ DC ਅੰਮ੍ਰਿਤਸਰ, DC ਤਰਨ ਨਾਲ ਤਰਨ ਤਾਰਨ ਨਾਲ ਗੱਲ ਕਰਕੇ ਉਹ ਕੇਸ ਵੀ ਇਹਨਾਂ ਦਾ, ਕਿਉਂਕਿ ਸਾਡੇ ਹੋ ਗਏ ਤਾਂ ਅਸੀਂ ਉਹਨਾਂ ਦਾ ਵੀ ਸਰ ਇੰਨਾ ਡਿਲੇ ਕਿਉਂ ਹੋ ਗਿਆ ਜੀ? 3 ਧਰਨਿਆਂ 'ਚ ਤੀਸਰਾ ਧਰਨਾ, ਕੋਈ ਮੰਗਾਂ ਉਹਨਾਂ ਦੀਆਂ ਉਦੋਂ ਸੀ, ਪਹਿਲੇ ਦਿਨ ਉਦੋਂ ਵੀ ਮੰਗਾਂ ਅੱਜ ਨੇ, ਇੰਨਾ ਡਿਲੇ ਲੋਕਾਂ ਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ? ਡਿਲੇ ਕਿਸੇ ਚੀਜ਼ ਦਾ ਨਹੀਂ ਹੋਇਆ, ਬਟਾਲੇ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਹੈ, ਮੈਂ ਵੀ ਦੱਸ ਦਿੰਦਾ ਕਿ ਆਰਬਿਟ੍ਰੇਸ਼ਨ ਦਾ ਅਵਾਰਡ ਬੜੀ ਹੀ ਮਤਲਬ ਕਮ ਸਮੇਂ ਦੇ ਵਿੱਚ 1,18,00,000 ਲੱਗਦਾ ਹੋਇਆ, ਪਰ ਜਿਹੜਾ ਲੈਂਡ ਐਕੁਜੀਸ਼ਨ ਦਾ ਪ੍ਰੋਸੈਸ ਹੈ, ਹੁਣ ਜੇ 30 ਕਿਸਾਨ ਹੁਣ ਗਏ ਹੋਏ ਨੇ, ਅਗਲੇ ਮਹੀਨੇ ਹੋ ਸਕਦਾ 30 ਕਿਸਾਨ ਹੋਰ ਚਲੇ ਜਾਣ, ਉਹ ਕੰਮ ਇੱਕ ਨੈਵਰ ਐਂਡਿੰਗ ਪ੍ਰੋਸੈਸ ਹੈਗਾ। ਸੋ ਡਿਲੇ ਨਹੀਂ ਹੋ ਰਿਹਾ, ਜਿਹੜੇ ਜਿਹੜੇ ਕੇਸ ਜਿਵੇਂ ਜਿਵੇਂ ਆਈ ਜਾ ਰਹੇ ਹੈ, ਉਹ ਇਹ ਚਾਹੁੰਦੇ ਨੇ ਕਿ ਉਹਦਾ ਛੇਤੀ ਨਿਪਟਾਰਾ ਹੋਈ ਜਾਵੇ। ਸੋ ਜਿਵੇਂ 4 ਪਿੰਡਾਂ ਦਾ ਅਵਾਰਡ ਆਇਆ ਹੈਗਾ, 10 ਪਿੰਡ ਹੋਰ ਵੀ ਹੈਗੇ ਜਿਨ੍ਹਾਂ 'ਚ ਲੈਂਡ ਐਕਵਾਇਰ ਹੋਈ ਸੀਗੀ, ਹੁਣ ਸਾਡੀ ਕੋਸ਼ਿਸ਼ ਰਹਿਣੀ ਹੈ ਕਿ ਉਹਨਾਂ ਦਾ ਅਵਾਰਡ ਵੀ ਅਸੀਂ ਬੇਨਤੀ ਕਰਕੇ ਕੰਪੀਟੈਂਟ ਕੋਰਟ ਨੂੰ, ਉਹ ਵੀ ਅਸੀਂ ਛੇਤੀ ਕਰ ਚੁੱਕ ਲਿਆ ਜਾਏਗਾ ਜੀ। ਮੈਨੂੰ ਪੂਰੀ ਉਮੀਦ ਹੈ ਜੀ, ਗਿਰਦਾਵਰੀ ਦਾ ਆਰਡਰ ਮੈਂ ਪਹਿਲਾਂ ਹੀ ਕਰ ਚੁੱਕਿਆ ਸੀਗਾ, ਪਰ ਮੌਸਮ 2 ਦਿਨ ਇੱਥੇ ਖਰਾਬ ਰਿਹਾ ਹੈ, ਅੱਜ ਵੀ ਖਰਾਬ ਹੈ, ਕੱਲ੍ਹ ਵੀ ਖਰਾਬ ਰਹਿਣਾ। ਸੋ ਮੋਸਟ ਲਾਈਕਲੀ ਸਾਡੇ ਜਿਹੜੇ ਪਟਵਾਰੀ ਗਿਰਦਾਵਰ ਨੇ ਆਲਰੇਡੀ ਫੀਲਡਸ 'ਚ ਨੇ, ਪਰ ਜੇ ਮੀਂਹ ਹੋਰ ਪੈ ਜਾਂਦਾ ਹੈ, ਕੋਈ ਗਿਰਦਾਵਰੀ ਕਰਨ ਦਾ ਫਾਇਦਾ ਨਹੀਂ ਰਹਿਣਾ। ਕੱਲ੍ਹ ਤੋਂ, ਕਿਉਂਕਿ ਅਸੀਂ ਵੈਦਰ ਚੈੱਕ ਕੀਤਾ, ਕੱਲ੍ਹ ਤੋਂ ਵੈਦਰ ਸਾਫ਼ ਦਿਖਾ ਰਿਹਾ, ਕੱਲ੍ਹ ਸ਼ਾਮ ਤੋਂ ਰੈਗੂਲਰ ਗਿਰਦਾਵਰੀ ਕਰਕੇ ਸਾਡਾ ਟਾਰਗੇਟ ਹੈ ਵਿਦਇਨ ਅ ਵੀਕ ਸਾਡੀ ਜਿਹੜੀ ਗਿਰਦਾਵਰੀ ਹੈ ਉਹ ਮੁਕੰਮਲ ਹੋ ਜਾਵੇ। ਥੈਂਕ ਯੂ।